Hello dear students, today we will study the poem The Road Not Taken. This poem is written by Robert Frost. Let's know the poet. Robert Lee Frost, he was born on March 26, 1874 and he died on January 29, 1963. He was an American poet. His work was initially published in England before it was published in America. Frost was honored frequently during his lifetime and is the only poet to receive 4 Pulitzer Prizes for poetry. On July 22, 1961, Frost was named Poet Laureate of Vermont. Frost was nominated for the Nobel Prize in Literature 31 times. Frost ਨੂੰ Nobel Prize Literature ਲਈ 31 ਵਾਰ nominate ਕੀਤਾ ਗਿਆ. Introduction to the poem. देखिए आप poem ਦੇ ਵਿੱਚ ਕੀ ਹੈ. In the poem The Road Not Taken, the road symbolizes our life. The poet says that the path we don't choose in our life is the road not taken. He describes his feelings about the choice that he had left in the past. The path which we have chosen decides our future, our destination. The important message that the poet wants to give is that the choice that we make has an impact on our future, and if we make a wrong choice, we regret it but cannot go back on it. So we must be wise while making choices. बेटा ਜਿਹੜੀ ਕੋਈ ਵੀ ਤੁਹਾਡੇ ਸਿਲੇਬਸ ਦੇ ਵਿੱਚ ਪੋਇਮ ਹੈ ਬਹੁਤ ਸੋਚ ਸਮਝ ਕੇ ਪਾਈ ਗਈ ਹੈ ਹਰੇਕ ਪੋਇਮ ਜੋ ਹੈਗੀ ਹੈ ਹੁਣ ਤੁਸੀਂ ਪਲੱਸ 2 ਦੇ ਵਿੱਚ ਹੋ ਸੋ ਦਿਸ ਪੋਇਮ ਇਜ਼ ਅਬਾਊਟ ਚੋਇਸ ਮੇਕਿੰਗ ਕਿਉਂਕਿ ਪਲੱਸ 2 ਦੇ ਵਿੱਚ ਆਫਟਰ ਪਲੱਸ 2 ਤੁਸੀਂ ਕੀ ਕਰਨਾ ਹੈ ਕਈ ਚੋਇਸਿਸ ਹੋ ਜਾਂਦੀਆਂ ਨੇ ਕਈ ਰੂਟਸ ਹੋ ਜਾਂਦੀਆਂ ਨੇ ਉਸ ਚੀਜ਼ ਨੂੰ ਰੋਡ ਨਾਟ ਟੇਕਨ ਇਹ ਪੋਇਮ ਸਿੰਬਲ ਉਸ ਚੀਜ਼ ਦਾ ਚੋਇਸਿਸ ਦਾ ਸਿੰਬਲ ਹੈ The poet says that the path we don't choose in our life is the road not taken. ਜਿਹੜਾ ਪਾਥ ਆਪਾਂ ਚੁਣਦੇ ਨੇ ਮੰਨ ਲਓ ਤੁਸੀਂ ਇਸ ਤੋਂ ਬਾਅਦ ਆਫਟਰ ਪਲੱਸ 2 ਕਈ ਬੱਚੇ BA ਕਰਨ ਲੱਗ ਗਏ ਕਈ ETT ਕਰਨ ਲੱਗ ਗਏ ਕੁਝ ਆਇਲਸ ਕਰਕੇ ਫੋਰਨ ਚਲੇ ਗਏ ਸੋ ਇਸ ਤਰ੍ਹਾਂ ਦੇ ਆਪਣੇ ਕੋਲ ਚੋਇਸਿਸ ਨੇ ਸੋ ਆਪਾਂ ਉਹਨਾਂ ਚੋਇਸਿਸ ਦੇ ਵਿੱਚੋਂ ਦੇਖਣਾ ਕਿ ਕਿਹੜੀ ਚੋਇਸ ਲੈਣੀ ਹੈ ਤੇ ਜਿਹੜੀ ਚੋਇਸ ਨਹੀਂ ਲੈਣੀ ਉਹ ਕਿਹੜੀ ਬਣ ਗਈ road not taken. He describes his feeling about the choice that he had left in the past. ਕਿ ਪਾਸਟ ਦੇ ਵਿੱਚ ਇੱਕ ਉਹਦੇ ਕੋਲ ਚੋਇਸ ਆਈ ਸੀ ਉਹਨੇ ਉਹ ਚੋਇਸ ਛੱਡ ਦਿੱਤੀ ਸੀ ਦ ਪਾਥ ਵਿਚ ਵੀ ਹੈਵ ਚੋਜ਼ਨ ਡਿਸਾਈਡਸ ਆਵਰ ਫਿਊਚਰ ਆਵਰ ਡੈਸਟੀਨੇਸ਼ਨ ਜਿਹੜਾ ਪਾਥ ਤੁਸੀਂ ਹੁਣ ਚੁਣ ਲਓਗੇ ਜਿਹੜਾ ਚੋਇਸ ਤੁਸੀਂ ਹੁਣ ਲੈ ਲਓਗੇ ਆਪਣੇ ਕਰੀਅਰ ਬਾਰੇ ਕਿਸੇ ਵੀ ਚੀਜ਼ ਬਾਰੇ ਆਵਰ ਲਾਈਫ ਇਜ਼ ਫੁੱਲ ਆਫ ਚੋਇਸਿਸ ਜਿਹੜੀ ਜ਼ਿੰਦਗੀ ਹੈ ਸਾਡੀ ਚੋਇਸਿਸ ਨਾਲ ਭਰੀ ਹੋਈ ਹੈ ਹਰ ਜਗ੍ਹਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਕੋਲ ਚੋਇਸਿਸ ਨੇ ਠੀਕ ਹੈ ਪਹਿਲਾਂ ਵੀ ਸਵੇਰੇ ਵੀ ਉੱਠਦੇ ਹਾਂ ਕਈ ਵਾਰ ਆਪਾਂ ਦੇਖੋ ਕੀ ਤਾਂ ਦਾ ਅਲਾਰਮ ਲਗਾਇਆ ਹੁੰਦਾ ਹੈ ਪਹਿਲਾਂ ਸੋਚਦੇ ਯਾਰ ਉੱਠ ਜਾਂਦੇ ਹਾਂ ਫਿਰ ਨਹੀਂ ਲੱਗਦਾ ਕਿ ਅਲਾਰਮ ਨੂੰ ਸਨੂਜ਼ ਕਰ ਦਿੰਦੇ ਹਾਂ 10 ਮਿੰਟ ਹੋਰ ਸੋ ਜਾਂਦੇ ਹਾਂ ਸੋ ਇਹ ਵੀ ਚੋਇਸ ਹੀ ਹੈ ਫਿਰ ਕੱਪੜਿਆਂ 'ਤੇ ਆਉਂਦਾ ਕਿ ਕਿਹੜੇ ਕੱਪੜੇ ਪਾਈਏ ਆਪਾਂ ਇਸ ਤਰ੍ਹਾਂ ਲਾਈਫ ਇਜ਼ ਫੁੱਲ ਆਫ ਚੋਇਸਿਸ ਸੋ ਆਪਾਂ ਨੂੰ ਬੜੇ ਕੇਅਰਫੁਲੀ ਚੋਇਸਿਸ ਕਰਨੀਆਂ ਚਾਹੀਦੀਆਂ ਨੇ ਦ ਪਾਥ ਵਿਚ ਵੀ ਹੈਵ ਚੋਜ਼ਨ ਡਿਸਾਈਡਸ ਆਵਰ ਫਿਊਚਰ ਆਵਰ ਡੈਸਟੀਨੇਸ਼ਨ ਇੰਪੋਰਟੈਂਟ ਮੈਸੇਜ ਦੈਟ ਦ ਪੋਇਟ ਵਾਂਟਸ ਟੂ ਗਿਵ ਇਜ਼ ਦੈਟ ਦ ਚੋਇਸ ਦੈਟ ਵੀ ਮੇਕ ਹੈਜ਼ ਐਨ ਇੰਪੈਕਟ ਔਨ ਆਵਰ ਫਿਊਚਰ ਜਿਹੜੀ ਚੋਇਸ ਆਪਾਂ ਹੁਣ ਕਰ ਲਾਂਗੇ ਤੁਸੀਂ ਪਲੱਸ 2 ਤੋਂ ਬਾਅਦ ਜੋ ਹੁਣ ਕਰ ਲਓਗੇ ਉਹ ਤੁਹਾਡੇ ਫਿਊਚਰ ਦੇ ਉੱਪਰ ਇੰਪੈਕਟ ਪਾਊਗਾ If we make a wrong choice, we regret it, but cannot go back on it. ਜੇ ਗਲਤ ਚੋਇਸ ਹੋਗੀ ਇਹ ਨਹੀਂ ਹੈ ਕਿ ਤੁਸੀਂ ਦੁਬਾਰਾ ਉੱਥੇ ਹੀ ਵਾਪਸ ਆ ਜਾਓਗੇ ਨੋ ਪਛਤਾਵਾ ਰਹਿ ਜਾਣਾ ਹੈ ਸੋ ਵੀ ਮਸਟ ਬੀ ਵਾਈਜ਼ ਵਾਈਲ ਮੇਕਿੰਗ ਚੋਇਸਿਸ ਆਪਾਂ ਨੂੰ ਸਿਆਣੇ ਹੋਣਾ ਚਾਹੀਦਾ ਜਦੋਂ ਆਪਾਂ ਚੋਇਸਿਸ ਕਰਨੀਆਂ ਨੇ ਨੈਕਸਟ ਪੋਇਮ ਲੈਟਸ ਰੀਡ ਆਊਟ ਦਾ ਪੋਇਮ ਕੀ ਕਹਿੰਦੀ ਹੈ ਪੋਇਮ ਟੂ ਰੋਡਸ ਡਾਈਵਰਜਡ ਇਨ ਅ ਯੈਲੋ ਵੋਟ ਐਂਡ ਆਈ sorry I could not travel both and be one traveler long I stood I looked down one as far as I could to where it bent in the undergrowth. Diverged ਦਾ meaning ਕੀ ਹੁੰਦਾ separated took a different direction. Separate ਹੋਣੇ ਦੋ roads ਫਟ ਜਾਂਦੇ ਨੇ ਜਿਸ ਤਰ੍ਹਾਂ ਆਪਾਂ ਚੁਰਸਤੇ ਅੱਗੇ ਜਾ ਕੇ ਦੋ roads ਬਣ ਜਾਂਦੇ Y ਬਣ ਜਾਂਦਾ roads ਤੇ yellow wood means a forest with decomposing leaves. Autumn season ਹੈ ਪੱਤੇ ਪੀਲੇ ਨੇ ਕਦੋਂ ਪੀਲੇ ਹੁੰਦੇ ਨੇ ਪਤਝੜ ਦੀ ਰੁੱਤ ਦੇ ਵਿੱਚ undergrowth ਮਤਲਬ ਕੀ ਹੈ dense growth of plants bushes means the forest ਜੋ ਆਲੇ ਦੁਆਲੇ ਜੰਗਲ ਉੱਗਿਆ ਹੋਇਆ ਟੂ ਰੋਡਸ ਡਾਈਵਰਜਡ ਇਨ ਅ ਯੈਲੋ ਵੁੱਡ ਦੇ ਵਿੱਚ ਦੋ ਰੋਡਸ ਡਾਈਵਰਜ ਕਰ ਰਹੀਆਂ ਸੀਗੀਆਂ ਫਟ ਰਹੀਆਂ ਸੀਗੀਆਂ ਐਂਡ ਸੌਰੀ ਆਈ ਕੁਡ ਨਾਟ ਟਰੈਵਲ ਬੋਥ ਐਂਡ ਦ ਪੋਇਟ ਇਜ਼ ਸੌਰੀ ਪੋਇਟ ਨੂੰ ਇਸ ਗੱਲ ਦਾ ਖੇਦ ਹੈ ਕਿ ਉਹ ਦੋਨੇ ਰੋਡਸ ਦੇ ਉੱਪਰ ਟਰੈਵਲ ਨਹੀਂ ਕਰ ਸਕਦਾ ਐਂਡ ਬੀ ਵਨ ਟਰੈਵਲਰ ਲੌਂਗ ਆਈ ਸਟੂਡ ਐਂਡ ਹੀ ਵਾਜ਼ ਦ ਓਨਲੀ ਟਰੈਵਲਰ ਓਵਰ ਦੇਅਰ ਕੋਈ ਹੋਰ ਉੱਥੇ ਟਰੈਵਲਰ ਵੀ ਨਹੀਂ ਸੀਗਾ ਕੋਈ ਹੋਰ ਯਾਤਰੀ ਵੀ ਨਹੀਂ ਸੀਗਾ ਸੋ ਉੱਥੇ ਉਹਨੇ ਲੰਬਾ ਟਾਈਮ ਖੜਿਆ ਕਿਉਂ ਰੁਕਿਆ ਚੋਇਸ ਮੇਕਿੰਗ ਲਈ ਉੱਥੇ ਹੁਣ ਦੋਨੇ ਰੂਟਸ ਨੂੰ ਦੇਖੇਗਾ ਐਂਡ ਲੁੱਕ ਡਾਊਨ ਵਨ ਐਜ਼ ਫਾਰ ਐਜ਼ ਆਈ ਕੁਡ ਟੂ ਵੇਅਰ ਇਟ ਬੈਂਟ ਇਨ ਦ ਅੰਡਰਗਰੋਥ ਪਹਿਲੀ ਰੋਡ ਦੇਖਣ ਲੱਗ ਗਿਆ ਕਿ ਕਿੱਥੇ ਤੱਕ ਜਿੰਨੀ ਦੂਰ ਤੱਕ ਦੇਖ ਸਕਦੇ ਕਿਉਂਕਿ ਅੱਗੇ ਜਾ ਕੇ ਰੋਡ ਅਗਰ ਮੁੜ ਜਾਏਗੀ ਤੁਸੀਂ ਸੋਚੋ ਤਾਂ ਪਹਿਲੇ ਫੋਟੋ ਦੇ ਵਿੱਚ ਵੀ ਦੇਖ ਲਓ ਕਿ ਕੁਝ ਕੁ
ਤਾਂ ਦਿਖ ਰਿਹਾ ਹੈ ਕਿ ਕਲੀਅਰ ਹੈ, ਬਟ ਅੱਗੇ ਜਾ ਕੇ ਰੋਡ ਮੁੜ ਗਈ। ਜ਼ਿੰਦਗੀ ਦੇ ਵਿੱਚ ਵੀ ਆਪਣੇ ਇਸੇ ਤਰ੍ਹਾਂ ਹੀ ਹੁੰਦਾ ਹੈ ਕਿ ਆਪਾਂ ਨੂੰ ਕੁਛ ਕੁ ਦੂਰੀ ਤੱਕ ਤਾਂ ਦਿਖਦਾ ਹੈ ਕਿ ਹਾਂ ਠੀਕ ਹੈ ਕਿ ਅਗਰ ਮੈਂ BA ਕਰਨ ਲੱਗ ਗਿਆ ਤਾਂ 3 ਸਾਲ ਮੈਂ BA ਕਰਨੀ ਹੈ ਜਾਂ 4 ਸਾਲ ਮੈਂ ਜੋ ਵੀ ਹੈਗਾ ਹੈ ਕੁਛ ਕਰਨਾ ਹੈ। ਉਹ ਤਾਂ ਥੋੜੀ ਜਿਹੀ ਰੋਡ ਤਾਂ ਕਲੀਅਰ ਹੋ ਗਈ, ਪਰ ਉਸ ਤੋਂ ਬਾਅਦ ਰੋਡ ਨਹੀਂ ਕਲੀਅਰ ਨਾ, ਕਿ ਫਿਊਚਰ ਪੂਰਾ ਤਾਂ ਨਹੀਂ ਕਲੀਅਰ ਹੈ ਕਿ ਕਿੰਨਾ ਫਿਊਚਰ ਹੈਗਾ, ਕੀ ਹੈਗਾ ਅੱਗੇ ਕੀ ਨਹੀਂ। 2 roads diverged in a yellow wood, and sorry I could not travel both, and be one traveler because I was the only traveler over there. Long I stood, लंबा टाइम मैं खड़िया and looked down one as far as I could to where it bent in the undergrowth. ਸੋ ਇਹਦੀ ਸਮਰੀ ਇਸ ਇਹਨਾਂ ਲਾਈਨਸ ਨੂੰ ਆਪਾਂ ਪੈਰਾਫਰੇਜ਼ ਕਰਦੇ ਹਾਂ ਸਿੰਪਲ ਵਰਡਸ ਦੇ ਵਿੱਚ। ਵੰਸ ਦ ਪੋਇਟ ਵਾਜ਼ ਵਾਕਿੰਗ ਡਾਊਨ ਅ ਰੋਡ ਐਂਡ ਦੈਨ ਦੇਅਰ ਵਾਜ਼ ਅ ਡਾਇਵਰਜਨ। ਯੈਸ, 2 roads diverged in a yellow wood, ਕਿ ਪੋਇਟ ਇੱਕ ਵਾਰ ਚੱਲਿਆ ਜਾ ਰਿਹਾ ਸੀਗਾ ਰੋਡ ਦੇ ਉੱਪਰ, ਫਿਰ ਉੱਥੇ ਕੀ ਆਇਆ ਕਿ ਡਾਇਵਰਜਨ ਹੈਗਾ, ਰੋਡ 2 ਹਿੱਸੇ ਹੋ ਗਏ ਰੋਡ ਦੇ। ਐਂਡ ਦੇਅਰ ਵਰ 2 different paths and he had to choose one out of them. ਹੁਣ ਦੋਨੇ ਪਾਸੇ ਤਾਂ ਨਹੀਂ ਚੱਲ ਸਕਦਾ ਉਹਨਾਂ 2 different paths ਦੇ ਵਿੱਚੋਂ ਇੱਕ ਪਾਸਾ ਉਹਨੇ ਚੱਲਣਾ ਸੀ। ਦ ਪੋਇਟ ਸੇਜ਼ ਦੈਟ ਹੀ ਵਾਜ਼ one person, ਉਹ ਇਕੱਲਾ ਬੰਦਾ ਸੀ। he could not travel on one, he could travel on only one road, ਸਿਰਫ ਇੱਕ ਰੋਡ 'ਤੇ ਹੀ ਚੱਲ ਸਕਦਾ ਹੈ। he had to choose one out of these 2 roads, ਉਹਨੂੰ ਇਹਨਾਂ ਦੋਨੇ ਰੋਡਸ ਦੇ ਵਿੱਚੋਂ ਇੱਕ ਚੂਜ਼ ਕਰਨੀ ਪੈਣੀ ਸੀ। yellowwood means here a forest with leaves which are wearing out. yellowwood ਦਾ ਮਤਲਬ ਕੀ ਹੈ ਕਿ ਜੰਗਲ ਦੇ ਵਿੱਚ ਜਿਹੜੇ ਪੱਤੀਆਂ ਝੜ ਰਹੀਆਂ ਨੇ, ਵੇਅਰ ਆਊਟ ਹੋ ਰਹੀਆਂ ਨੇ, ਐਂਡ ਦੇ ਹੈਵ ਟਰਨਡ yellow in colour, ਅਤੇ ਉਹਨਾਂ ਦਾ ਕਲਰ ਪੀਲਾ ਪੈ ਚੁੱਕਿਆ। the season of autumn, ਪੱਤਝੜ ਦਾ ਮੌਸਮ ਹੈ। it represent a world which is full of people, where people have been living for so many years. they represent people who are older than the poet. ਪੱਤੇ ਕਿਸ ਚੀਜ਼ ਦਾ ਸਿੰਬਲ ਨੇ ਕਿ ਹਾਂ ਉਸ ਤੋਂ ਪਹਿਲਾਂ ਉੱਥੇ ਬਹੁਤ ਲੋਕਾਂ ਦੇ ਓਪੀਨੀਅਨਸ ਨੇ। ਅਗਰ ਆਪਾਂ ਗੱਲ ਕਰੀਏ ਕਿ ਬੜੇ ਲੋਕਾਂ ਦੇ ਵਿਚਾਰ ਨੇ, ਤੁਹਾਨੂੰ ਵੀ ਜਿਸ ਤਰ੍ਹਾਂ ਮੈਂ ਕੀ ਕਰਾਂ, ਤੁਹਾਨੂੰ ਕੋਈ ਬੰਦਾ ਕਹਿ ਰਿਹਾ ਉਹ BA ਕਰ ਲੈ, ਕੋਈ ਕਹਿ ਰਿਹਾ ਫੋਰਨ ਚਲਾ ਜਾ, ਕੋਈ ਕਹਿ ਰਿਹਾ ਕੁਛ ਕਰ ਲੈ। ਸੋ ਇਸ ਤਰ੍ਹਾਂ yellowwood ਕੀ ਹੈ ਕਿ ਆਪਣੇ ਤੋਂ ਐਕਸਪੀਰੀਅੰਸਡ ਬੰਦਿਆਂ ਦੇ ਓਪੀਨੀਅਨਸ ਨੇ। The poet kept standing there and looked at the path very carefully as far as he could see. ਪੋਇਟ ਉੱਥੇ ਖੜਾ ਰਿਹਾ ਐਂਡ ਲੁਕਡ ਐਟ ਦ ਪਾਥ ਵੈਰੀ ਕੇਅਰਫੁਲੀ, ਬੜੇ ਧਿਆਨ ਨਾਲ ਦੇਖਿਆ ਜਿੰਨੀ ਦੂਰ ਤੱਕ, ਐਜ਼ ਫਾਰ ਐਜ਼ ਹੀ ਕੁਡ ਸੀ, ਐਂਡ ਲੁਕ ਡਾਊਨ ਦ ਵਨ ਐਜ਼ ਫਾਰ ਐਜ਼ ਆਈ ਕੁਡ। ਬਿਫੋਰ ਟੇਕਿੰਗ ਦ ਪਾਥ ਹੀ ਵਾਂਟਡ ਟੂ ਨੋ ਹਾਊ ਇਟ ਵਾਜ਼, ਕਿਉਂਕਿ ਉਸ ਜਗ੍ਹਾ 'ਤੇ ਜਾਣ ਤੋਂ ਪਹਿਲਾਂ, ਉਸ ਸੜਕ 'ਤੇ ਜਾਣ ਤੋਂ ਪਹਿਲਾਂ ਦੇਖਣਾ ਚਾਹੁੰਦਾ ਸੀ ਕਿ ਕਿਹੋ ਜਿਹੀ ਹੈ। ਵਾਜ਼ ਇਟ ਸੁਟੇਬਲ ਫॉर ਹਿਮ ਔਰ ਨਾਟ, ਕਿ ਉਹ ਜਿਹੜੀ ਰੋਡ ਹੈ ਜਿੰਨੀ ਕੁ ਦੂਰ ਤੱਕ ਉਹ ਦੇਖ ਸਕਿਆ, ਉਹਨੇ ਦੇਖੀ ਕਿ ਉਹ ਸੁਟੇਬਲ ਹੈਗੀ ਉਹਦੇ ਕਿ ਨਹੀਂ ਹੈਗੀ। He was able to see the path till from where it curved, after which it was covered with trees and was hidden. ਹੁਣ ਕਿੰਨੀ ਕੁ ਦੂਰ ਤੱਕ ਦੇਖ ਸਕਦੇ, ਜਿੱਥੇ ਤੱਕ ਉਹ 'ਚ ਕਰਵ ਸੀਗਾ। ਜਦੋਂ ਉਹਦੇ ਵਿੱਚ ਮੋੜ ਆ ਗਿਆ ਉਦੋਂ ਅੱਗੇ ਤੋਂ ਦਰਖਤਾਂ ਦੇ ਵਿੱਚ ਗੁੰਮ ਹੋ ਗਈ ਰੋਡ, ਨਹੀਂ ਦਿਖ ਰਿਹਾ ਸੀਗਾ। It happens in our life also when we have choices. ਆਪਣੇ ਨਾਲ ਵੀ ਇਹ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਹੁੰਦਾ ਹੈ ਜਦੋਂ ਆਪਣੇ ਕੋਲ ਚੋਇਸ ਹੁੰਦੇ ਨੇ। We have alternatives. Alternatives ਕੀ ਹੁੰਦੇ ਨੇ? ਵਿਕਲਪ, choices. But we have to choose only one out of them. ਉਹਨਾਂ 'ਚੋਂ ਇੱਕ ਹੀ ਚੁਣਨਾ ਪੈਂਦਾ ਹੈ। We take time to think about the pros and cons. ਆਪਾਂ ਉਸ ਚੀਜ਼ ਦੇ pros and cons ਉਹਦੇ ਆਪਾਂ ਡਿਸਕਸ ਕਰਦੇ ਹਾਂ, ਸੋਚਦੇ ਹਾਂ ਕਿ ਕੀ ਇਹਦੇ ਵਿੱਚ ਚੰਗਾ ਹੈ, ਕੀ ਇਹਦੇ ਵਿੱਚ ਮਾੜਾ ਹੈ। whether it is suitable for us or not, ਕਿ ਸਾਡੇ ਲਈ ਸਹੀ ਹੈ ਜਾਂ ਨਹੀਂ ਸਹੀ। only then we take a decision. ਉਸ ਤੋਂ ਬਾਅਦ ਆਪਾਂ ਡਿਸੀਜ਼ਨ ਲੈਂਦੇ ਹਾਂ on what path we should choose, ਕਿ ਕਿਹੜਾ ਪਾਥ ਆਪਾਂ ਚੂਜ਼ ਕਰੀਏ। ਆਪਣੀ ਜ਼ਿੰਦਗੀ ਦੇ ਵਿੱਚ ਆਮ ਗੱਲ ਹੈ। second stanza, then took the other as just as fair and having perhaps the better claim, because it was grassy and wanted wear, though as for that the passing there had warned them really about the same. Fair मतलब as good as the other one, मतलब बराबर है। Claim better option है। Grassy unused, wanted wear मतलब had not been used। ਉਹ ਕਹਿੰਦਾ ਪਹਿਲੀ ਰੋਡ ਦੇਖ ਲਈ, ਉਹ ਕਿੱਥੇ ਤੱਕ ਸੀਗੀ, ਉਹ ਅੰਡਰ ਗਰੋਥ ਦੇ ਵਿੱਚ ਮੁੜ ਗਈ, ਹੁਣ ਦੂਜੀ ਵਾਰੀ ਆ ਗਈ। then that took the other, ਫਿਰ ਮੈਂ ਦੂਜੀ ਦੇਖੀ as just as fair, ਉਹ ਵੀ ਹੀ ਉਨੀ ਹੀ ਗੁੱਡ ਆਪਸ਼ਨ ਸੀਗੀ ਜਿੰਨੀ ਪਹਿਲੀ ਵਾਲੀ ਸੀਗੀ। ਐਂਡ ਹੈਵਿੰਗ ਪਰਹੈਪਸ ਦਾ ਬੈਟਰ ਕਲੇਮ, ਅਤੇ ਸ਼ਾਇਦ ਉਹਦਾ ਕਲੇਮ ਥੋੜ੍ਹਾ ਜਿਹਾ ਜ਼ਿਆਦਾ ਸੀ, ਉਹ ਚੋਇਸ ਜ਼ਿਆਦਾ ਅੱਛੀ ਆਪਸ਼ਨ ਸੀਗੀ। ਬਿਕੋਜ਼ ਇਟ ਵਾਜ਼ ਗ੍ਰਾਸੀ ਐਂਡ ਵਾਂਟਡ ਵੇਅਰ, ਕਿਉਂਕਿ ਉਹ ਜਿਹੜੀ ਰੋਡ ਸੀ ਉਹ ਗ੍ਰਾਸੀ ਸੀ, ਐਂਡ ਇਟ ਵਾਂਟਡ ਵੇਅਰ, ਅਤੇ ਉਹ ਰੋਡ ਕੀ ਚਾਹੁੰਦੀ ਸੀ ਕਿ ਉਹਦੇ ਉੱਪਰ ਕੋਈ ਚੱਲੇ, ਉਹ 'ਤੇ ਘਾਹ ਉੱਗਿਆ ਹੋਇਆ ਸੀ, ਅਨਯੂਜ਼ਡ ਰੋਡ ਸੀਗੀ। ਦੇਖੋ ਜਿਹੜਾ ਪੋਇਟ ਹੈ ਹੀ ਇਜ਼ ਕਨਫਿਊਜ਼ਡ, ਉਹ ਸੋਚੀ ਜਾਂਦਾ ਕਿ ਕਹਿੰਦਾ ਨਹੀਂ ਪਹਿਲਾਂ ਵਾਲੀ ਰੋਡ ਜਿਹੜੀ ਸੀਗੀ ਸਮੂਥ ਰੋਡ ਸੀ, ਕੁਛ ਦੂਰ ਤੱਕ ਉਹਦੇ ਵਿੱਚ ਦਿਖਦਾ ਸੀਗਾ ਅੱਗੇ, ਪਰ ਦੂਜੀ ਰੋਡ ਦੇ ਵਿੱਚ ਕੀ ਹੈ, ਦੂਜੀ ਰੋਡ 'ਤੇ ਘੱਟ ਦਿਖ ਰਿਹਾ। ਦੇਖੋ ਜਿਹੜੀ ਪਹਿਲੀ ਰੋਡ ਸੀ ਉਹ ਸਮੂਥ ਹੈਗੀ ਸੀ, ਪਰ ਕੁਛ ਦੂਰ ਤੱਕ ਆ ਕੇ ਅਨਸਰਟਨਟੀ ਆ ਗਈ ਸੀ। ਹੁਣ ਇਹਦੇ ਵਿੱਚ ਵੀ ਉਹ ਕਹਿੰਦਾ ਦੂਜੀ ਦੇਖੀ ਮੈਂ, ਦੂਜੀ ਦਾ ਕਲੇਮ ਬੈਟਰ ਸੀ, ਕਿਉਂ? ਬਿਕੋਜ਼ ਇਟ ਵਾਜ਼ ਅਨਯੂਜ਼ਡ, ਉਹ ਗ੍ਰਾਸੀ ਰੋਡ ਸੀਗੀ, ਅਨਯੂਜ਼ਡ ਸੀ। ਪਰ ਫਿਰ ਪੋਇਟ ਦੇ ਵਿੱਚ ਕਨਫਿਊਜ਼ਡ ਹੈ, ਉਹ ਕਹਿੰਦਾ ਨਹੀਂ ਕਿਉਂ? ਕਹਿੰਦਾ ਦੋ ਐਜ਼ ਫਾਰ ਦੈਟ ਦ ਪਾਸਿੰਗ ਦੇਅਰ ਹੈਡ ਵਾਰਨ ਦੈਮ ਰੀਅਲੀ ਅਬਾਊਟ ਦ ਸੇਮ। ਫਿਰ ਉਹ ਕਹਿੰਦਾ ਵੀ ਨਹੀਂ, ਕੋਈ ਬੈਟਰ ਆਪਸ਼ਨ ਨਹੀਂ ਸੀ, ਅਗਰ ਉਹ 'ਤੇ ਵੀ ਉਨੇ ਲੋਕ ਚੱਲੇ ਹੁੰਦੇ ਤਾਂ ਉਹ ਵੀ ਉਨੀ ਹੀ ਵਾਰਨ ਹੋ ਜਾਣੀ ਸੀ, ਉਨੀ ਹੀ ਘਸ ਜਾਣੀ ਸੀਗੀ ਜਿੰਨੀ ਪਹਿਲੀ ਘਸੀ ਹੋਈ ਹੈ। ਸੋ
ਉਹ ਬੜਾ ਹੀ ਇਜ਼ ਇਨ ਦ ਡਿਲੇਮਾ, ਦੁਚਿੱਤੀ ਦੇ ਵਿੱਚ ਹੈ ਕਿ ਕਿਹੜੀ ਰੋਡ ਲਿੱਤੀ ਜਾਵੇ। The poet kept on looking at one path for a long time to check if it is the right path for him or not, and then he decided and started walking on another path because he felt that the both paths were equally good. Poet ने पहला एक path वाल देखिया, लंबा टाइम चेक किया कि सही है कि नहीं सही है, and then he decided and started walking on another path because he felt that the both paths were equally good. फिर वो दूजे path पे आ गया, वो तो देखने लगा थोड़ा चल के की है। He says just as fair, so he felt that both paths were equally good and started walking on one of them. तो उन्होंने देखा कि ये थोड़ी ज़्यादा अच्छी है, नहीं फिर वो कहता बराबर ही है, तो थोड़ा चल के देख रहा सी। He adds that maybe he felt that the path was better for him, so chooses it as it had grass on it, which means that it was unused. फिर ਉਹਦੇ ਉੱਪਰ ਦੇਖਿਆ ਪੋਇਟ ਨੇ ਕਿ ਉਸ ਦੇ ਉੱਪਰ ਘਾਹ ਉੱਗਿਆ ਹੋਇਆ ਹੈ। ਇਟ ਮੀਨਸ ਉਹ ਜਿਹੜੀ ਆਪਣੀ ਰੋਡ ਹੈ ਉਹ ਅਨਯੂਜ਼ਡ ਹੈ। ਨੋਟ ਮੈਨੀ ਪੀਪਲ ਹੈਡ ਵੋਕਡ ਔਨ ਦਿਸ ਪਾਥ ਅਰਲੀਅਰ, ਦੈਟ ਇਜ਼ ਵਾਈ ਦਿਸ ਪਾਥ ਵਾਜ਼ ਗ੍ਰਾਸੀ। ਜ਼ਿਆਦਾਤਰ ਲੋਕ ਉੱਧਰ ਚੱਲੇ ਨਹੀਂ ਹੈਗੇ, ਇਸ ਲਈ ਉਹ ਪਾਥ ਕੀ ਹੈ, ਗ੍ਰਾਸੀ ਹੈ, ਅਤੇ ਇਸ ਲਈ ਉਹਨੂੰ ਲੱਗਿਆ ਕਿ ਬੈਟਰ ਆਪਸ਼ਨ ਹੈ। ਆਪਾਂ ਨੂੰ ਵੀ ਲੱਗਦਾ ਹੁੰਦਾ ਨਾ ਕਈ ਵਾਰ ਆਪਾਂ ਨੂੰ ਕਹਿੰਦੇ ਉਹ BA ਤਾਂ ਜਣਾ ਖਣਾ ਕਰੀ ਜਾਂਦਾ ਹੈ, ਆਪਾਂ ਕੁਛ ਹੋਰ ਕਰ ਲਓ, ਨਵਾਂ ਕੋਈ ਕੋਰਸ ਕਰੋ। ਉੱਧਰ ਤਾਂ ਉਹ ਕੀ ਹੋ ਗਿਆ, ਜੋ BA ਹੈ ਗ੍ਰੈਜੂਏਸ਼ਨ ਹੈ ਉਹ ਕੀ ਹੋ ਗਈ, ਰੋਡ ਸਮੂਥ ਰੋਡ ਹੈ। ਕੋਈ ਨਵਾਂ ਆਪਾਂ ਕੰਮ ਕਰਾਂਗੇ ਉਹ ਕਿਹੜੀ ਹੋ ਗਈ, ਗ੍ਰਾਸੀ ਰੋਡ ਹੋ ਗਈ। ਐਂਡ ਵਾਂਟਡ ਵੇਅਰ ਮੀਨਸ ਦੈਟ ਇਟ ਵਾਜ਼ ਨੋਟ ਵਾਕਡ ਓਵਰ ਬਾਈ ਮੈਨੀ ਪੀਪਲ। ਅਤੇ ਵਾਂਟਡ ਵੇਅਰ ਇਹ ਜਿਹੜੀ ਰੋਡ ਹੈ ਉਹ ਇਟ ਵਾਂਟਸ ਟੂ ਬੀ ਵੇਅਰਡ ਵੋਨ, ਕਿ ਉਹਨੂੰ ਘਸਾਇਆ ਜਾਵੇ, ਅਤੇ ਲੋਕ ਉਹਦੇ ਉੱਪਰ ਜ਼ਿਆਦਾ ਤੁਰੇ ਨਹੀਂ ਹੋਏ। ਦੇਖੋ ਇੱਥੇ ਇਹ ਐਲੀਟਰੇਸ਼ਨ ਇਜ਼ ਆਲਸੋ ਯੂਜ਼ਡ, ਕਿਹੜੀ ਲਿਟਰੇਰੀ ਡਿਵਾਈਸ ਯੂਜ਼ ਹੋਈ ਹੈ, ਐਲੀਟਰੇਸ਼ਨ। ਵਾਂਟਡ ਵੇਅਰ, WW ਰਿਪੀਟ ਹੋ ਗਿਆ, ਐਲੀਟਰੇਸ਼ਨ ਹੈ। ਐਂਡ ਈਵਨ ਪਰਸੋਨੀਫਿਕੇਸ਼ਨ ਹੈਜ਼ ਬੀਨ ਯੂਜ਼ਡ, ਪਰਸੋਨੀਫਿਕੇਸ਼ਨ ਵੀ ਯੂਜ਼ ਹੋਈ ਹੈ। ਰੋਡ ਵਾਂਟਸ ਟੂ ਬੀ ਵਾਰਨ, ਰੋਡ ਚਾਹੁੰਦੀ ਹੈ ਕਿ ਮੈਨੂੰ ਘਸਾਇਆ ਜਾਵੇ, ਹਿਊਮਨ ਕੁਆਲਿਟੀ ਹੋ ਗਈ, ਸੋ ਇਹ ਪਰਸੋਨੀਫਿਕੇਸ਼ਨ ਵੀ ਹੈ। ਓਕੇ ਨੈਕਸਟ, after he walked on the path for some distance, he realized that both the paths had been worn out the same way. ਥੋੜਾ ਟਾਈਮ ਚੱਲ ਕੇ ਉਹਨੂੰ ਲੱਗਿਆ ਕਿ ਨਹੀਂ ਦੋਨੇ ਰਸਤੇ ਸੇਮ ਨੇ, both the paths were similar and worn out, ਦੋਨੇ ਰਸਤੇ ਹੀ ਸੇਮ ਨੇ ਤੇ ਦੋਨੇ ਘਸੇ ਹੋਏ ਨੇ। even in our life we take any path or option, but all of them have the same benefits, disadvantages, problems, challenges, and we must face them. ਆਪਣੀ ਜ਼ਿੰਦਗੀ ਦੇ ਵਿੱਚ ਵੀ ਆਪਾਂ ਦੇਖੋ, ਆਪਾਂ ਜੋ ਵੀ ਰਸਤਾ, ਜੋ ਵੀ ਚੋਇਸ ਚੁਣ ਲਈ, ਜੋ ਵੀ ਚੋਇਸ ਲੈ ਲਈ, ਹਰੇਕ ਚੋਇਸ ਦੇ ਵਿੱਚ ਇਹ ਤਾਂ ਹੈ ਨਹੀਂ ਕਿ ਸਾਰਾ ਕੁਝ ਸਮੂਥ ਚੱਲੇਗਾ, ਨਹੀਂ, ਹਰੇਕ ਦੇ ਆਪਣੇ ਬੈਨੀਫਿਟਸ ਹੁੰਦੇ ਨੇ, ਡਿਸਐਡਵਾਂਟੇਜਸ ਹੁੰਦੀਆਂ ਨੇ, ਉਹਦੀਆਂ ਕਮੀਆਂ ਹੁੰਦੀਆਂ ਨੇ, ਪ੍ਰੋਬਲਮਸ ਹੁੰਦੀਆਂ ਨੇ, ਚੈਲੰਜਸ ਹੁੰਦੇ ਨੇ, ਆਪਾਂ ਨੂੰ ਚੈਲੰਜ ਫੇਸ ਕਰਨੇ ਪੈਂਦੇ ਨੇ, ਐਂਡ ਵੀ ਮਸਟ ਫੇਸ ਦੈਮ, ਅਤੇ ਆਪਾਂ ਨੂੰ ਉਹ ਫੇਸ ਵੀ ਕਰਨੇ ਪੈਂਦੇ ਨੇ। ਵੀ ਥਿੰਕ ਦੈਟ ਵੀ ਆਰ ਚੂਜ਼ਿੰਗ ਅ ਬੈਟਰ ਆਪਸ਼ਨ, ਬਟ ਇਟ ਇਜ਼ ਨੋਟ ਦੈਟ ਵੇ। ਆਪਾਂ ਨੂੰ ਲੱਗਦਾ ਕਿ ਆਪਾਂ ਬੈਟਰ ਆਪਸ਼ਨ ਚੂਜ਼ ਕਰ ਲਏ, ਨਹੀਂ, ਪਰ ਬੈਟਰ ਆਪਸ਼ਨ ਤਾਂ ਬਾਅਦ ਵਿੱਚ ਪਤਾ ਚੱਲੇਗਾ ਕਿ ਬੈਟਰ ਹੈ ਜਾਂ ਨਹੀਂ ਹੈਗੀ। ਆਪਣਾ ਕੰਮ ਕੀ ਹੈ ਕਿ ਉਹਦੇ ਜੋ ਪ੍ਰੋਬਲਮਸ ਨੇ, ਜੋ ਵੀ ਹੈਗਾ ਉਹਨਾਂ ਨੂੰ ਕੈਰੀ ਆਊਟ ਕਰਨਾ। Stanza 3. And both that morning equally lay in leaves no step had trodden black. Oh, I kept the first one another day. Yet knowing how way leads on to way, I doubted if I should ever come back. And both that morning equally lay. ਹੁਣ ਉਹ ਦੋਨੇ ਰੋਡਸ ਦੇਖ ਲਈਆਂ, ਪਹਿਲੀ ਰੋਡ ਸਮੂਥ ਸੀਗੀ, ਦੂਸਰੀ ਰੋਡ ਗ੍ਰਾਸੀ ਸੀ। ਉਹਨੂੰ ਲੱਗਿਆ ਗ੍ਰਾਸੀ ਰੋਡ ਜ਼ਿਆਦਾ ਬੈਟਰ ਕਲੇਮ ਹੈ, ਜ਼ਿਆਦਾ ਅੱਛੀ ਆਪਸ਼ਨ ਹੈ, ਪਰ ਨਹੀਂ, ਫਿਰ ਆਪਣੇ ਦਿਮਾਗ 'ਚ ਕਹਿੰਦਾ ਨਹੀਂ ਵੀ ਦੋਨੋਂ ਹੀ ਸੇਮ ਨੇ। ਸੋ ਐਂਡ ਉਹਨੂੰ ਗਾਈਡ ਕਰਨ ਵਾਲਾ ਵੀ ਉੱਥੇ ਕੋਈ ਨਹੀਂ ਸੀ। ਐਂਡ ਬੋਥ ਦੈਟ ਮਾਰਨਿੰਗ ਇਕੁਅਲੀ ਲੇ, ਉਹ ਸੁਬਾਹ ਦੋਨੇ ਰੋਡਸ ਉੱਥੇ ਇਕੁਅਲੀ ਪਈਆਂ ਸੀ। ਇਨ ਲੀਵਸ ਨੋ ਸਟੈਪ ਹੈ ਟਰੋਡਨ ਬਲੈਕ, ਤੇ ਪੱਤੇ ਪੀਲੇ ਨੇ, ਅਤੇ ਲੀਵਸ ਟਰੋਡਨ ਮਤਲਬ ਕੀ ਹੋ ਗਿਆ, ਵਾਕਡ ਓਵਰ, ਜਿਹਦੇ ਉੱਪਰ ਕੋਈ ਚੱਲਿਆ ਹੋਵੇ। ਟਰੋਡਨ ਬਲੈਕ ਮਤਲਬ ਕੋਈ ਬੰਦਾ ਚੱਲੂਗਾ ਤਾਂ ਉਹ ਪੱਤੇ ਪੀਲੇ ਨੇ, ਕਾਲੇ ਹੋ ਜਾਣਗੇ, ਥੋੜ੍ਹੇ ਬਹੁਤ ਨਿਸ਼ਾਨ ਪੈਣਗੇ ਪੈਰਾਂ 'ਤੇ। ਇਸ ਲਈ ਉਹ ਕਹਿੰਦਾ ਵੀ ਉਸ ਸੁਬਾਹ ਉਹ ਹੀ ਵਾਜ਼ ਦਾ ਫਸਟ ਪਰਸਨ ਟੂ ਰੀਚ ਦੈਟ ਫੋਕ, ਉਸ ਜੰਕਸ਼ਨ 'ਤੇ ਪਹੁੰਚਣ ਵਾਲਾ ਪਹਿਲਾ ਬੰਦਾ ਸੀਗਾ ਉਹ, ਉਸ ਜਗ੍ਹਾ 'ਤੇ ਪਹੁੰਚਣ ਵਾਲਾ, ਅਤੇ ਪੱਤੇ ਪਏ ਸੀ, ਪੀਲੇ ਸੀ, ਉਹ ਕਾਲੇ ਨਹੀਂ ਹੋਏ ਸੀ, ਮਤਲਬ ਹੀ ਵਾਜ਼ ਦਾ ਫਸਟ ਪਰਸਨ, ਕੋਈ ਗਾਈਡ ਕਰਨ ਵਾਲਾ ਹੀ ਨਹੀਂ ਸੀ। ਹੁਣ ਆਪ ਹੀ ਆਪਣੇ ਦਿਮਾਗ 'ਚ ਉਹ ਕਹਿ ਰਿਹਾ, ਕਹਿੰਦਾ ਉਹ ਆਈ ਕੈਪਟ ਦਾ ਫਸਟ ਵਨ ਅਨਦਰ ਡੇ, ਮੈਂ ਰੋਡ ਉਹ ਪਹਿਲੀ ਕਿਸੇ ਹੋਰ ਦਿਨ ਲਈ ਰੱਖ ਲਈ। ਯੈਟ ਨੋਇੰਗ ਹਾਊ ਵੇ ਲੀਡਸ ਔਨ ਟੂ ਵੇ, ਪਰ ਮੈਨੂੰ ਪਤਾ ਹੈ ਕਿਸ ਤਰ੍ਹਾਂ ਰਸਤਾ ਇੱਕ ਅਗਰ ਚੂਜ਼ ਕਰ ਲਿਆ, ਦੇਖੋ ਆਪਦੇ ਮਨ ਨੂੰ ਦਿਲਾਸਾ ਦੇਣ ਲਈ ਉਹ ਕਹਿੰਦਾ ਮੈਂ ਇੱਕ ਪਹਿਲੀ ਜਿਹੜੀ ਰੋਡ ਹੈ ਉਹ ਮੈਂ ਫੇਰ ਕਿਸੇ ਦਿਨ ਲਈ ਰੱਖ ਲਈ, ਜਿਹੜੀ ਸਮੂਥ ਰੋਡ ਸੀ। ਸੋ ਇਟ ਮੀਨਸ ਹੀ ਹੈ ਚੂਜ਼ਨ ਦਾ ਗ੍ਰਾਸੀ ਰੋਡ, ਉਹਨੇ ਗ੍ਰਾਸੀ ਰੋਡ ਚੂਜ਼ ਕਰ ਲਈ, ਅਤੇ ਆਪਣੇ ਮਨ ਨੂੰ ਸਮਝਾ ਰਿਹਾ ਕਿ ਕੋਈ ਗੱਲ ਨਹੀਂ, ਜਿਹੜੀ ਪਹਿਲੀ ਰੋਡ ਹੈ ਉਹ ਮੈਂ ਫੇਰ ਕਦੇ ਟਰੈਵਲ ਕਰ ਲੂੰਗਾ। ਪਰ ਉਹਨੂੰ ਪਤਾ ਹੈ ਯੈਟ ਨੋਇੰਗ ਹਾਊ ਵੇ ਲੀਡਸ ਔਨ ਟੂ ਵੇ, ਕਿਵੇਂ ਰਸਤੇ 'ਚੋਂ ਅੱਗੇ ਰਸਤੇ ਨਿਕਲੇ ਆਉਂਦੇ ਨੇ। ਆਈ ਡਾਊਟਡ ਇਫ ਆਈ ਸ਼ੁਡ ਐਵਰ ਕਮ ਬੈਕ, ਮੈਨੂੰ ਡਾਊਟ ਹੈ ਕਿ ਮੈਂ ਉਸ ਜਗ੍ਹਾ 'ਤੇ ਦੁਬਾਰਾ ਆਊਂਗਾ ਜਾਂ ਨਹੀਂ ਆਊਂਗਾ। The poet says that both the paths were similar that morning,
दोनों पाथ ਜਿਹੜੇ ਹੈਗੇ ਸੀ ਉਸ ਸੁਬਾ ਸਿਮਿਲਰ ਸੀ। both had leaves on them, ਦੋਨਾਂ ਦੇ ਉੱਪਰ ਪੱਤੇ ਲੱਗੇ ਹੋਏ ਸੀ, ਪੱਤੇ ਗਿਰੇ ਹੋਏ ਸੀ। no one had stepped on them as they were still green in color, ਕਿਸੇ ਨੇ ਉਹਨਾਂ ਦੇ ਉੱਪਰ ਪੈਰ ਨਹੀਂ ਰੱਖਿਆ ਸੀ। ਗ੍ਰੀਨ ਨਹੀਂ, ਇੱਥੇ ਯੈਲੋ ਆਏਗਾ ਕਿ ਉਹ ਪੱਤੇ ਯੈਲੋ ਪਏ ਸੀਗੇ। he decided that he would take one path and keep the other path for another day, ਉਹਨੇ ਡਿਸਾਈਡ ਕੀਤਾ ਕਿ ਅੱਜ ਮੈਂ ਦੂਜਾ ਪਾਥ ਲੈ ਲੈਣਾ, ਗ੍ਰਾਸੀ ਪਾਥ ਲੈ ਲੈਣਾ, ਜੋ ਪਹਿਲਾ ਪਾਥ ਹੈ ਉਹਨੂੰ ਕਿਸੇ ਹੋਰ ਦਿਨ ਲਈ ਰੱਖ ਲੈਣਾ। although he knew that one way ਲੀਡਸ ਔਨ ਟੂ ਅਨਦਰ ਵੇ, ਪਰ ਉਹਨੂੰ ਪਤਾ ਹੈ ਕਿ ਇੱਕ ਵਾਰ ਜਿਹੜੇ ਰਸਤੇ ਪੈ ਗਏ ਉਹ ਤੋਂ ਪੁਰਾਣੇ ਰਸਤੇ 'ਤੇ ਵਾਪਸ ਆਉਣਾ ਬੜਾ ਮੁਸ਼ਕਿਲ ਹੋ ਜਾਂਦਾ ਹੈ। ਹੀ ਨਿਊ ਦੈਟ ਹੀ ਕੁਡ ਨਾਟ ਗੋ ਬੈਕ ਔਨ ਦਾ ਚੋਇਸ ਦੈਟ ਹੀ ਹੈਡ ਮੇਡ, ਉਹਨੂੰ ਪਤਾ ਸੀ ਕਿ ਉਹ ਕਦੇ ਵੀ ਜਿਹੜੀ ਚੋਇਸ ਕਰ ਲਈ ਹੁਣ ਪਹਿਲੀ ਚੋਇਸ 'ਤੇ ਨਹੀਂ ਆ ਸਕਦਾ। ਸਿਮਿਲਰਲੀ ਇਨ ਆਵਰ ਲਾਈਫ ਵੰਸ ਵੀ ਚੂਜ਼ ਐਨ ਆਪਸ਼ਨ, ਆਪਣੀ ਜ਼ਿੰਦਗੀ ਦੇ ਵਿੱਚ ਵੀ ਆਪਾਂ ਇੱਕ ਵਾਰ ਇੱਕ ਆਪਸ਼ਨ ਚੂਜ਼ ਕਰ ਲਈ, ਵੀ ਮਸਟ ਕੀਪ ਔਨ ਮੂਵਿੰਗ ਅਹੈਡ ਵਿਦ ਦੈਟ ਆਪਸ਼ਨ, ਆਪਾਂ ਨੂੰ ਉਸੇ ਆਪਸ਼ਨ ਦੇ ਨਾਲ ਚੱਲਣਾ ਪੈਂਦਾ, ਆਪਾਂ ਪਹਿਲੀ ਆਪਸ਼ਨ 'ਤੇ ਵਾਪਸ ਆ ਹੀ ਨਹੀਂ ਸਕਦੇ। ਐਂਡ ਵੀ ਨੈਵਰ ਗੈਟ ਅ ਚਾਂਸ ਟੂ ਕਮ ਬੈਕ ਐਂਡ ਟੇਕ ਦ ਅਦਰ ਆਪਸ਼ਨ ਦੈਟ ਵੀ ਹੈਡ ਲੈਫਟ ਅਰਲੀਅਰ, ਆਪਾਂ ਜਿਹੜੀ ਆਪਾਂ ਨੂੰ ਜੋ ਆਪਸ਼ਨ ਲੈ ਲਈ ਉਹ 'ਤੇ ਹੀ ਰਹਿਣਾ ਪਊਗਾ, ਸਟਿਕ ਕਰਨਾ ਪਊਗਾ। ਐਂਡ ਵੀ ਨੈਵਰ ਗੈਟ ਅ ਚਾਂਸ ਟੂ ਕਮ ਬੈਕ, ਆਪਾਂ ਨੂੰ ਕਦੇ ਚਾਂਸ ਨਹੀਂ ਮਿਲਦਾ ਕਿ ਆਪਾਂ ਵਾਪਸ ਆ ਜਾਈਏ। ਐਂਡ ਟੇਕ ਦ ਅਦਰ ਆਪਸ਼ਨ ਦੈਟ ਵੀ ਹੈਡ ਲੈਫਟ ਅਰਲੀਅਰ, ਕਿ ਜਿਹੜੀ ਆਪਸ਼ਨ ਆਪਾਂ ਪਹਿਲਾਂ ਛੱਡ ਆਏ ਹਾਂ। Stanza 4. I shall be telling this with a sigh. Somewhere ages and ages hence, two roads diverged in a word, and I took the one less travelled by, and that has made all the difference. Sigh मतलब डूंगा या साह लेना, deep breath. Hence मतलब इत्थे की है future. ਉਹ ਕਹਿੰਦਾ I shall be telling this with a sigh, ਮੈਂ ਕਹਿੰਦਾ ਇਹ ਚੀਜ਼ ਨਾ ਕਹਿੰਦੇ ਹੌਂਕਾ ਭਰ ਕੇ ਦੱਸ ਰਿਹਾ ਹੂੰਗਾ। Somewhere ages and ages hence, ਕਿ ਕਈ ਸਾਲ ਪਹਿਲਾਂ, ਹੁਣ ਫਿਊਚਰ ਦੀ ਗੱਲ ਕਰ ਰਿਹਾ ਉਹ, ਫਿਊਚਰ ਦੇ ਵਿੱਚ ਕਹਿੰਦਾ ਮੈਂ ਦੱਸੂਗਾ ਵੀ ਕਈ ਸਾਲ ਪਹਿਲਾਂ ਟੂ ਰੋਡ ਡਾਈਵਰਜ ਇਨ ਅ ਵੁੱਡ, ਅਤੇ ਵੁੱਡ ਦੇ ਵਿੱਚ ਦੋ ਰੋਡਸ ਡਾਈਵਰਜ ਹੋਈਆਂ ਸੀ। ਐਂਡ ਆਈ ਟੁੱਕ ਦਾ ਵਨ ਲੈਸ ਟਰੈਵਲਡ ਬਾਏ, ਅਤੇ ਮੈਂ ਕਿਹੜੀ ਲੱਤੀ, ਲੈਸ ਟਰੈਵਲਡ ਬਾਏ ਰੋਡ ਲੱਤੀ। ਐਂਡ ਦੈਟ ਹੈਜ਼ ਮੇਡ ਆਲ ਦਾ ਡਿਫਰੈਂਸ, ਅਤੇ ਉਹਨੇ ਹੀ ਸਾਰਾ ਮੇਰੀ ਜ਼ਿੰਦਗੀ ਦੇ ਵਿੱਚ ਫਰਕ ਪਾਤਾ। ਡਿਫਰੈਂਸ ਕਾਹਦਾ ਹੋ ਗਿਆ, ਜੋ ਉਹਦੀ ਜ਼ਿੰਦਗੀ ਦੇ ਵਿੱਚ ਫਰਕ ਹੈ ਆਰਡੀਨਰੀ ਅਤੇ ਐਕਸਟਰਨਰੀ, ਸਧਾਰਨ ਅਤੇ ਅਸਧਾਰਨ ਦਾ। He says that in the future he will take a deep breath and say that once upon a time he had reached such a point in life that there were two options for him, and he travelled on that road which had been travelled upon by lesser number of people. ਉਹ ਕਹਿੰਦਾ ਫਿਊਚਰ ਦੇ ਵਿੱਚ he will take a deep breath, ਡੂੰਘਾ ਸਾਹ ਲਊਗਾ, ਐਂਡ ਸੇ ਕਹੂਗਾ ਕਿ once upon a time, ਕਿ ਕਦੇ ਜ਼ਿੰਦਗੀ ਦੇ ਵਿੱਚ he had reached such a point in life, ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਪੁਆਇੰਟ 'ਤੇ ਆ ਗਿਆ ਸੀ। there were two options for him, ਉੱਥੇ ਉਹਦੇ ਕੋਲ ਦੋ ਆਪਸ਼ਨ ਸੀਗੀਆਂ। ਐਂਡ ਹੀ ਟਰੈਵਲਡ ਔਨ ਦਾ ਰੋਡ ਵਿਚ ਹੈਡ ਬੀਨ ਟਰੈਵਲਡ ਅਪੋਨ ਬਾਈ ਲੈਸ ਨੰਬਰ ਆਫ ਪੀਪਲ, ਅਤੇ ਉਹਨੇ ਕਿਹੜੀ ਰੋਡ 'ਤੇ ਟਰੈਵਲ ਕੀਤਾ, ਜਿਹੜੀ ਘੱਟ ਲੋਕਾਂ ਦੁਆਰਾ ਟਰੈਵਲ ਕੀਤੀ ਗਈ ਸੀ। ਦੈਟ ਡਿਸੀਜ਼ਨ ਆਫ ਹਿਜ਼ ਡਿਸਾਈਡਡ ਹਿਜ਼ ਫਿਊਚਰ, ਉਹਦੇ ਇਸ ਡਿਸੀਜ਼ਨ ਨੇ ਉਹਦਾ ਫਿਊਚਰ ਡਿਸਾਈਡ ਕਰ ਦਿੱਤਾ ਹੈ। ਸਿਮਿਲਰਲੀ ਇਨ ਫਿਊਚਰ ਵੈਨ ਯੂ ਗਰੋ ਅਪ then you will say that once upon a time when you were young you had two options, ਇਸੇ ਤਰ੍ਹਾਂ ਤੁਸੀਂ ਵੀ ਕਹੋਗੇ ਕਿ ਜਦੋਂ ਅੱਜ ਜੋ ਤੁਸੀਂ +2 ਤੋਂ ਬਾਅਦ ਡਿਸੀਜ਼ਨ ਲੈ ਲਿਆ ਕਿ ਮੈਂ ਕੀ ਕਰਨਾ ਹੈ, ਬਾਅਦ ਵਿੱਚੋਂ ਕਈ ਸਾਲਾਂ ਬਾਅਦ 10 ਸਾਲਾਂ ਬਾਅਦ ਤੁਸੀਂ ਵੀ ਕਹੋਗੇ ਕਿ ਹਾਂਜੀ ਮੇਰੇ ਕੋਲ ਇਹ ਆਪਸ਼ਨ ਸੀ, ਕਾਸ਼ ਮੈਂ ਉਦੋਂ ਇਹ ਕਰ ਲੈਂਦਾ। ਦ ਚੋਇਸ ਦੈਟ ਯੂ ਮੇਡ ਯੂ ਵਾਟ ਯੂ ਬਿਕਮ ਆਫ ਇਟ, ਜਿਹੜੀ ਚੋਇਸ ਤੁਸੀਂ ਉਦੋਂ ਕਰ ਲਿੱਤੀ ਉਹੀ ਤੁਸੀਂ ਬਣ ਜਾਓਗੇ। ਠੀਕ ਹੈ, ਦਿਸ ਇਜ਼ ਅ ਵੈਰੀ ਸਟਰੋਂਗ ਮੈਸੇਜ ਫॉर all of the students that you should be wise and careful while making choices out of the options that you have in your life, because your future depends on the choice that you make today. ਹਾਂਜੀ, ਬੱਚਿਆਂ ਲਈ, ਸਟੂਡੈਂਟਸ ਲਈ ਇਟ ਹੈਜ਼ ਅ ਸਟਰੋਂਗ ਮੈਸੇਜ। ਉਹ ਕਹਿ ਰਿਹਾ ਕਿ ਜਿਹੜੀ ਯੂ ਸ਼ੁੱਡ ਬੀ ਵਾਈਜ਼, ਤੁਹਾਨੂੰ ਹੁਣ ਸਮਝਦਾਰ ਹੋ ਜਾਣਾ ਚਾਹੀਦਾ ਹੈ। ਬੀ ਕੇਅਰਫੁਲ, ਬੜੇ ਧਿਆਨ ਨਾਲ ਚੋਇਸ ਮੇਕਿੰਗ ਕਰਨੀ ਚਾਹੀਦੀ ਹੈ ਆਪਸ਼ਨਸ ਦੇ ਵਿੱਚ ਜੋ ਤੁਹਾਡੇ ਕੋਲ ਹੈਗੀਆਂ ਨੇ, ਕਿਉਂਕਿ ਇਨ ਯੋਰ ਲਾਈਫ ਬਿਕੋਜ਼ ਯੋਰ ਫਿਊਚਰ ਡਿਪੈਂਡਸ ਔਨ ਚੋਇਸ ਦੈਟ ਯੂ ਮੇਕ ਟੂਡੇ, ਜੋ ਚੋਇਸ ਤੁਸੀਂ ਅੱਜ ਕਰ ਲਓਗੇ, ਜੋ ਚੋਣ ਤੁਸੀਂ ਅੱਜ ਕਰ ਲਓਗੇ, ਉਹ ਤੁਹਾਡੀ ਅੱਗੇ ਜ਼ਿੰਦਗੀ ਦੇ ਉੱਪਰ ਫਰਕ ਪਾਊਗੀ ਹੀ ਪਾਊਗੀ। ਇਸ ਤਰ੍ਹਾਂ ਹੁਣ ਤੁਹਾਡੇ ਕੋਲ ਆਪਸ਼ਨ ਹੈ, ਪੜ੍ਹ ਲਓ, ਕੀ ਕਰਨਾ। ਆਪਾਂ ਨੂੰ ਵੀ ਕਈ ਵਾਰ ਹੁੰਦਾ ਨਾ ਕਿ ਪੜ੍ਹ ਲਈਏ, TV ਦੇਖ ਲਈਏ, ਕੀ ਕਰ ਲਈਏ, ਫਿਰ ਬਾਅਦ 'ਚ ਪਛਤਾਨੇ ਹੁੰਦੇ ਕਿ ਪੇਪਰਾਂ ਨੇੜੇ ਯਾਰ ਪੜ੍ਹੇ ਲੈਂਦੇ, ਉਦੋਂ ਪਹਿਲਾਂ ਇਹ ਪੜ੍ਹਿਆ ਹੁੰਦਾ ਤਾਂ ਜ਼ਿਆਦਾ ਫਾਇਦਾ ਸੀਗਾ। ਸੋ ਇਹ ਚੋਇਸਿਸ ਆਪਾਂ ਨੇ ਆਪ ਲੈਣੀਆਂ ਨੇ ਬੇਟਾ। ਸੋ ਦ ਪੋਇਮ ਇਜ਼ ਓਵਰ। ਹੁਣ ਆਪਾਂ ਕਰਦੇ ਹਾਂ ਸੈਂਟਰਲ ਆਈਡੀਆ। In this poem, the poet wants to say that the choice once made in life is made forever. कि जो choice आपने आज कर ली वो सदा ਲਈ होगी। Our right choice can make our life while the wrong one can mar it. जो अपनी सही choice है वो अपनी ज़िंदगी बना सकती है ਅਤੇ गलत अपनी ज़िंदगी बर्बाद कर सकती है। The poet also wants to say that the person who chooses an ordinary or simple way can never achieve anything extraordinary. poet ਆਪਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜਾ person ordinary ਚੀਜ਼ਾਂ, ਸਿਰਫ ਸਧਾਰਨ ਚੀਜ਼ਾਂ ਨੂੰ ਚੂਜ਼ ਕਰਦਾ ਹੈ, ਸਿੰਪਲ ਚੀਜ਼ਾਂ ਨੂੰ ਚੁਣਦਾ ਹੈ, ਉਹ ਕਦੇ ਵੀ ਐਕਸਟਰਾ ਆਰਡੀਨਰੀ ਅਸਧਾਰਨ ਚੀਜ਼ਾਂ ਪ੍ਰਾਪਤ ਨਹੀਂ ਕਰ ਸਕਦਾ। ਕੁਐਸਚਨਸ ਆ ਗਏ। ਰੀਡ ਦ ਸਟੈਂਜ਼ਾ ਗਿਵਨ ਬਿਲੋ ਐਂਡ ਆਂਸਰ ਦ ਕੁਐਸਚਨਸ ਦੈਟ ਫੋਲੋ।
ਸਟੈਂਜ਼ਾ ਪੜ੍ਹ ਕੇ ਆਂਸਰ ਦੇਣੇ ਨੇ। ਇਹਦੇ ਵਿੱਚ ਮੈਂ ਇੱਕ ਚੀਜ਼ ਹੋਰ ਕਰਤੀ, ਤੁਹਾਡੇ ਲਈ ਸਿੰਪਲ ਰਾਈਮ ਸਕੀਮ ਲਿਖ ਦਿੱਤੀ ਹੈ, ਕਿਉਂਕਿ ਕਈ ਵਾਰ ਆਪਾਂ ਨੂੰ ਰਾਈਮ ਸਕੀਮ ਵੀ ਪੁੱਛ ਲਈ ਜਾਂਦੀ ਹੈ। Two roads diverged in a yellow wood, and sorry I could not travel both. And be one traveller long I stood, and looked down one as far as I could, to where it bent in the undergrowth, then took the other as just as fair, and having perhaps better claim. देखो राइम स्कीम पता करने ਲਈ ਪਹਿਲਾਂ ਆਪਾਂ ਨੂੰ ਕੀ ਕਰਨਾ ਪੈਂਦਾ ਹੈ, ਰਾਈਮਿੰਗ ਵਰਡਸ ਲੱਭਣੇ ਪੈਂਦੇ ਨੇ। ਪਹਿਲਾ ਰਾਈਮਿੰਗ ਵਰਡ ਕੀ ਵੁੱਡ, ਵੁੱਡ ਦੇ ਨਾਲ ਆਪਾਂ ਕੀ ਲਿਖ ਲਿਆ, ਏ ਲਿਖ ਲਿਆ। ਬੋਥ ਨੈਕਸਟ ਰਾਈਮਿੰਗ ਵਰਡ ਆ ਗਿਆ, ਬੀ ਲਿਖ ਲਿਆ। ਸਟੁੱਡ, ਵੁੱਡ ਤੇ ਸਟੁੱਡ ਮੈਚ ਕਰ ਗਏ, इट राइम्स विद वुड, सो ਆਪਾਂ ਇਹਨੂੰ ए लिख लिया, लेबल कर लिया ਇਹਨੂੰ ए। कुड, कुड अगेन राइम्स विद वुड स्टूड, सो इट वुड बी लेबल्ड एज ए। अंडरग्रोथ, बोथ एंड अंडरग्रोथ सेम, सो इट वुड बी लेबल्ड बी। फेयर सी, क्लेम डी। सो राइम स्कीम की होगी ए बी ए बी सी डी। नेम द पोएम एंड द पोएट। पहला क्वेश्चन, व्हाट इज द नेम ऑफ द पोएम? नेम ऑफ द पोएम इज द रोड नॉट टेकन। एंड पोइट कौन है? रॉबर्ट फ्रॉस्ट। व्हाट डज द पोइट सी इन फ्रंट ऑफ हिम? पोइट अपने सामने की देखता है, की देखता हो? ही सीज टू रोड्स डाइवर्जिंग, दो रोड्स फटदियां देखता हो। व्हाट इज द पोइट सॉरी अबाउट? पोइट किस चीज़ बारे सॉरी है, किस चीज़ का उन्हें खेद है? यस, ही इज सॉरी दैट ही कैन नॉट ट्रैवल बोथ द रोड्स, कि वो दोनों रोड्स से नहीं चल सकता। व्हाट इज द सिंबॉलिक मीनिंग ऑफ टू डिफरेंट पाथ्स इन द वुड्स? ਜਿਹੜੇ ਦੋ ਅਲੱਗ-ਅਲੱਗ ਰਸਤੇ ਨੇ, ਇਹਨਾਂ ਦਾ ਕੀ ਸਿੰਬੋਲਿਕ ਮੀਨਿੰਗ ਹੈ, ਕਿਸ ਚੀਜ਼ ਲਈ ਸਟੈਂਡ ਕਰਦੀਆਂ ਨੇ? ਯੈਸ, ਦੇ ਸਟੈਂਡ ਫॉर ਚॉइसेस इन लाइफ। आंसर्स देख लिए। पहला किया, दीज लाइन्स हैव बीन टेकन फ्रॉम द पोएम रोड नॉट टेकन रिटन बाय रॉबर्ट फ्रॉस्ट। नेम ऑफ द पोएम एंड द पोएट। दूजा किया है क्वेश्चन, व्हाट डज द पोएट सी इन फ्रंट ऑफ हिम? की देखदा? ही सीज इन फ्रंट ऑफ हिम टू रोड्स दैट डाइवर्ज इनटू डिफरेंट डायरेक्शंस। व्हाट इज द पोएट सॉरी अबाउट? काहली सॉरी है? द पोएट इज सॉरी बिकॉज ही कांट ट्रैवल बाय बोथ द रोड्स एट द सेम टाइम। सेम टाइम वो दोनों रोड से ट्रैवल नहीं कर सकता। या फिर इनू हो तरह कह सकते आप, द पोएट इज सॉरी अबाउट हिज इनएबिलिटी टू ट्रैवल बोथ द रोड्स एट द सेम टाइम। What do the roads symbolically represent? दोनों रोड सिंबॉलिकली की रिप्रेजेंट कर दिया ने? दे सिंबॉलिकली रिप्रेजेंट द चॉइस मेड इन वनस लाइफ, कि अपनी जिंदगी के विच जो चॉइस आप करते हैं। अगला क्वेश्चन, आई शैल बी टेलिंग दिस विद अ साई, समवेयर एजेस एंड एजेस हेंस टू रोड डाइवर्ज इन अ वर्ड एंड आई टुक द लेस ट्रेवल्ड बाय एंड दैट हैज मेड ऑल द डिफरेंस। राइम स्कीम ए बी बी। नेम द पोएम एंड पोइट। अगेन पोएम रोड नॉट टेकन, पोइट रॉबर्ट फ्रॉस्ट। विच पाथ डिड द पोइट चूज टू ट्रैवल? पोइट ने केड़ा पाथ ट्रैवल किया, चूज किया सीगा? लेस ट्रैवल्ड बाय पाथ, सेकंड जो जिहदे उपर ग्रासी सीगा, लेस ट्रैवल्ड बाय। व्हाट डज द पोइट मीन बाय द वर्ड डिफरेंस इन द लास्ट लाइन? डिफरेंस का की मतलब है? डिफरेंस अंतर, किस चीज़ का अंतर? ऑर्डिनरी ते एक्सट्राऑर्डिनरी का। इज द पोइट डाउटफुल अबाउट हिज डिसीजन? नहीं हैगा डाउटफुल। टाइटल ऑफ द पोएम रोड नॉट टेकन। आप क्वेश्चंस करते हैं। These lines have been taken from the poem Road Not Taken written by Robert Frost. First question is name the poem and the poet. दूसरा क्वेश्चन है, which path does he choose? केड़ा path चूज करता है? He chose the path less traveled by, घट ट्रैवल किया हुआ path चूज करता है। What does the word difference mean? Difference का क्या मतलब है? क्वेश्चन है, आंसर है the word difference in the last line means that the choice has made him successful in his life, so choice matters the most to bring about a change in life। कि जो ਆਪਾਂ डिफरेंस हैगा लास्ट लाइन ਦੇ ਵਿੱਚ वो सक्सैसफुल हो गया सी पोइट, सो चॉइस बहुत मैटर करती है। अगला क्वेश्चन है, इज द पोइट डाउटफुल अबाउट हिज डिसीजन? द पोइट इज नॉट डाउटफुल एज ही चोज द पाथ लेस ट्रैवल्ड बाय एंड एट द एंड ही एडमिटेड दैट हिज चॉइस हैड मेड ऑल द डिफरेंस। एंड ਦੇ ਵਿੱਚ ਉਹਨੇ ਇਹ ਵੀ ਐਡਮਿਟ ਕੀਤਾ ਕਿ ਹਾਂ ਉਹਦੀ ਚॉइस ਨੇ ਸਾਰਾ ਫਰਕ ਪਾਤਾ। ਹੀ इज डाउटफुल whether he will come to tread upon the other path in his life or not। अगला टाइटल ऑफ द पोएम। इन दिस पोएम द पोइट ट्रैवल्स ऑन अ रोड that was less travelled by and he keeps the well trodden road for some other day। पोइट उस रोड से ट्रैवल करता है जी लैस ट्रैवल्ड बाय रोड होंगी है, तो वैल ट्रोडन रोड में किसी होर दिन लिए रख लेंदा है। दिस मेक्स ऑल द डिफरेंस इन हिज लाइफ। यही उसकी जिंदगी के सारा फर्क पाती है। दस द पोएम इज़ अबाउट चूजिंग अ रोड फॉर रीचिंग वनस डेस्टिनेशन। पोएम किस चीज़ बारे है कि एक जो रास्ता चुनना, जो चॉइस करनी है अपने डेस्टिनेशन पर पहुँचने लई। Therefore we can say that the title of the poem is quite apt। इसलिए आप कह सकते हैं कि जी पोएम का टाइटल है बड़ा सही है। अगला, read the stanza given below and answer the questions। Because it was grassy and wanted wear, though as for that the passing there had warned them really about the same, and both that morning equally lay in leaves no step had trodden black। Oh, I kept the first for another day, yet knowing how way leads on to way, I doubted if I should ever come back। Rhyme scheme की होगी A B C D C C D। Name the poem and the poet।
On which path did the poet move? What does the poet think about the first path? How did the both roads look? So these lines have been taken from the poem Road Not Taken, written by Robert Frost. Name the poem and the poet. केड़ा path उन्हें choose किया? Which path did the poet choose? Second path. The poet thinks that he will come back and tread the path some other day in future. की question है, what does the poet think about the first path? Poet पहले path बारे की सोचता है? वो की सोचता है कि the poet thinks that he will come back and tread the path some other day in future. चौथा क्वेश्चन है, how did the both roads look? दोनों roads के में लगते हैं. Both roads were grassy and wanted wear. On that day no one had crossed them yet. उस दिन दोनों roads same सीगियां, दोनों दे पर पत्ते पे हुए थे and no one had crossed them. Thank you. The end.